ਸ਼ਹਿਰ ਦਾ ਖਾਸਮ ਖਾਸ ਰਜਿੰਦਰਾ ਜਿਮਖਾਨਾ ਕਲੱਬ ਜਿੱਥੇ ਮੈਂਬਰਾਂ ਦੀ ਸਹਿਮਤੀ ਨਾਲ ਹਰ ਸਾਲ ਵੋਟਾਂ ਪਾ ਕੇ ਮੈਂਬਰੀ ਕਮੇਟੀ ਚੁਣੀ ਜਾਂਦੀ ਹੈ ਤੇ ਇਸ ਵਾਰ ਦੀਆਂ ਵੋਟਾਂ ਵਿੱਚ ਦੋ ਗਰੁੱਪਾਂ ਵਿਚਕਾਰ ਮੁਕਾਬਲਾ ਹੋ ਰਿਹਾ ਹੈ ਜੋ ਕਿ 31 ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਕਿ ਕੋਈ ਵੀ ਜਿਹੜਾ ਮੈਂਬਰ ਇੱਕ ਵਾਰ ਬਣ ਜਾਵੇਗਾ ਉਹ ਮੁੜ ਕੇ 2 ਸਾਲ ਤੱਕ ਸਾਇਲੈਂਟ ਰਹੇਗਾ ਉਹ ਦੂਜੀ ਬਣ ਕੇ ਭਾਵੇਂ ਸਾਡੀ ਟੀਮ ਦੇ ਵਿੱਚ ਹੋਵੇ ਭਾਵੇਂ ਕਿਸੇ ਹੋਰ ਟੀਮ ਦੇ ਵਿੱਚ ਦੂਸਰੇ ਸਾਡੇ ਮੁੱਦੇ ਬਹੁਤ ਸਾਰੇ ਮੁੱਦੇ ਹੈਗੇ ਆ ਜਿਹੜੇ ਇਹਨਾਂ ਨੇ ਉੱਥੇ ਆਪਣੀ ਮਨੋਰਥੀ ਬਣਾ ਕੇ ਆਪਣੀ ਮਨੋਰਜੀ ਨਾਲ ਜਿਹੜੇ ਉੱਥੇ ਲੋਕਾਂ ਦੇ ਉੱਤੇ ਜਿਹੜੇ ਸਾਡੇ ਰਿਸਪੈਕਟਡ ਮੈਂਬਰ ਸਾਹਿਬਾਨ ਹੈ ਉਹਨਾਂ ਦੇ ਉੱਤੇ ਜਿਹੜੇ ਮਸਲੇ ਇਹਨਾਂ ਨੇ ਥੋਪਣੇ ਸ਼ੁਰੂ ਕੀਤੇ ਸੀ ਵੀ ਜੇ ਕੋਈ ਇੱਥੇ ਆ ਰਿਹਾ ਵਾ ਬਾਹਰ ਆ ਰਿਹਾ ਉਹਦੀ ਕਾਰ ਲਾ ਕੇ ਕਹਿੰਦੇ ਵੀ ਤੇਰੇ ਸਟਿੱਕਰ ਨਹੀਂ ਲੱਗਾ ਹੋਇਆ ਮੈਂਬਰ ਨੂੰ ਵੀ ਉੱਥੇ ਪਰੇਸ਼ਾਨ ਕੀਤਾ ਜਾ ਰਿਹਾ ਮੈਂਬਰ ਜਦੋਂ ਵੀ ਕੋਈ ਉੱਥੇ ਕਲੱਬ ਦੇ ਵਿੱਚ ਜਾਂਦਾ ਉਹ ਵਿਚਾਰਾ ਟੈਨਸ਼ਨ ਰਸਤੇ ਵਿੱਚ ਉਹਨੂੰ ਹੋ ਜਾਂਦੀ ਵੀ ਜਾਂਦੀ ਪਤਾ ਨਹੀਂ ਸਾਨੂੰ ਕਿਸ ਤਰੀਕੇ ਨਾਲ ਸਾਡੇ ਨਾਲ ਡੀਲ ਕਰਨਗੇ ਇਹੋ ਜਿਹੀਆਂ ਚੀਜ਼ਾਂ ਦੇ ਬਿਲਕੁਲ ਸੁਧਾਰ ਕੀਤੇ ਜਾਣਗੇ ਸਖਤੀ ਦੇ ਨਾਲ ਦੂਸਰਾ ਜਿਹੜਾ ਹੈਗਾ ਵੀ ਹਰ ਸਾਲ ਇਲੈਕਸ਼ਨ ਕਰਾਉਣ ਦਾ ਪ੍ਰੋਗਰਾਮ ਰੱਖਿਆ ਜਾਵੇ ਤੀਸਰੀ ਸਾਡੀ ਗੱਲ ਇਹ ਹੈਗੀ ਵੀ ਉੱਥੇ ਜਿਹੜੀ ਫੂਡ ਦੀ ਕੁਆਲਿਟੀ ਹੈਗੀ ਆ ਜਾਂ ਸਰਵਿਸ ਦੀ ਕੁਆਲਿਟੀ ਹੈਗੀ ਹੈ ਉਹਨੂੰ ਇੱਕ ਮਤਲਬ ਬਿਲਕੁਲ ਟੌਪ ਲੈਵਲ ਦੇ ਉੱਤੇ ਨਹੀਂ ਛੱਡਿਆ ਜਾਂਦਾ ਜਾਵੇਗਾ ਜੀ ਹੋਰ ਜਿਹੜਾ ਵੀ ਕੋਈ ਮਸਲੇ ਛੋਟੇ ਛੋਟੇ ਹੋਰ ਵੀ ਹੈਗੇ ਆ ਜਿਹੜੇ ਉਹਨਾਂ ਨੂੰ ਵੀ ਸੁਧਾਰਿਆ ਜਾਵੇਗਾ ਕਲੱਬ ਦੇ ਵਿੱਚ ਕਦੇ ਵੀ ਕੋਈ ਪ੍ਰੋਪਰ ਡੈਮੋਕ੍ਰੈਟਿਕ ਇਲੈਕਸ਼ਨਸ ਨਹੀਂ ਹੋਏ ਕੁਛ ਬੰਦਿਆਂ ਦੀ ਚੋਣ ਕਰਾਈ ਜਾਂਦੀ ਹੈ ਕੁਛ ਉਹੀ ਰਹਿ ਜਾਂਦੇ ਨੇ ਜਿਸ ਦੇ ਕਾਰਨ ਉਹੀ ਬੰਦੇ ਰੋਟੇਟ ਕਰੀ ਜਾ ਰਹੇ ਨੇ ਸੋ ਸਾਡੀ ਟੀਮ ਦਾ ਇਹੀ ਮੁੱਦਾ ਰਹੇਗਾ ਵੀ ਇੱਕ ਤਾਂ ਹਰ ਸਾਲ ਪ੍ਰੋਪਰ ਸਮੇਂ ਤੇ ਜੋ ਆਰਓਸੀ ਦੀਆਂ ਗਾਈਡਲਾਈਨਸ ਆ ਉਹਨਾਂ ਦੇ ਹਿਸਾਬ ਨਾਲ ਚੋਣ ਹੋਵੇ ਜਿਹੜਾ ਬੰਦਾ ਇੱਕ ਵਾਰੀ ਇਲੈਕਸ਼ਨ ਜਿੱਤ ਗਿਆ ਜਾਂ ਟੀਮ ਦਾ ਮੈਂਬਰ ਬਣ ਗਿਆ ਉਹਨੂੰ ਘੱਟੋ ਘੱਟ 2 ਸਾਲ ਬਾਹਰ ਬੈਠਣਾ ਪਏ ਤਾਂ ਕਿ ਹਰ ਸਾਲ ਨਵੇਂ ਬੰਦੇ ਆਉਣ ਹਰ ਇੱਕ ਬੰਦੇ ਦੇ ਆਪਣੇ ਸੁਜੈਸ਼ਨ ਹੁੰਦੇ ਨੇ ਜੇ ਇੱਕੋ ਹੀ ਟੀਮ ਰਹਿੰਦੀ ਹੈ ਉਹੀ ਉਹੀ ਆਪਣਾ ਜੋ ਉਹਨਾਂ ਦਾ ਮੁੱਦਾ ਉਸ 'ਤੇ ਲੱਗੇ ਰਹਿੰਦੇ ਨੇ